जो अली नु सोचे, क्योंकि अली वो बादशाह है जिहदे पुत्र दा नाम हुसैन है। हुसैन वो करीम है जिहड़ा मुसन तौहीद है। सारे बंदे समझे नहीं, मुसन तौहीद समझदे हो ना जी? तौहीद ते एहसान करन वाला, अल जज़ा वल एहसान इल्ल एहसान, एहसान दा बदला एहसान। वज़कुरूनी अज़्कुरकुम, अल्लाह दे तुम मेरा जिक्र करो मैं तुम्हारा जिक्र करूँगा। जो बंदे सिर हिला रहे हो रख मौलवी के सिर ते कुरान नु पुछ कर बला च हुसैन जिक्र कहंदा कीता है, हुसैन कीता है अल्लाह का जिक्र। सारे शामिल हो एक बारी तमज मुल्ला आखा हुसैन कीता है अल्लाह का जिक्र। हुण अल्लाह दा कम है हुसैन दे जिक्र नु माशर ताई जारी हो सारी रखना। तो वेखो ना कल है जरी यार, पूरे पाकिस्तान च, पूरे पाकिस्तान च आजादारी हुई कल, वो तो रोज रही है, लेकिन जी रोडा तो हुई पिछले साल थोड़े आने, साल ज्यादा हो गए। हाँ हाँ मैं सच्ची बात कर रहा, राह ना लभदे लोगों को, जगह नहीं लोगों को टुरन वास्ते, इतने रजादार कट्ठे हैं। वो रजादार कट्ठे क्यों हैं? हुसैन अलैहि सलाम दे, किसी ने जिंदगी की परवाह नहीं। कहते बह के सोचे आई हुसैन बुलांदा है, पता नहीं लगता बंदे नूं दिल तो बुलावे तो हुसैन दे आजादार टुर पौंदे। मैंने एक गल दी समझ नहीं आई, तू तेरे समझ च मातमी नहीं आंदे, जिहदे मातमी नूं ओह आंदा है। जिहड़े वेखो ना, एक मातमी टुर पिया घर चों, हुसैन बुलाया टुर पिया, टुक्कर पाणी लंगर हर चीज़ में। कोई ऐसा है जिहड़ा आखे मैं गल कहां ते मैनूं लंगर नहीं लभा? हर कोई आंदा है मैं मुतमन्ना, मैं कल सफर किया हुसैन की उल्फत, कितना करीम है हुसैन, कितना लजपाल है हुसैन। जात ना वेखे और अता कर दे भी उसको हुसैन आ दे। मेरा दिल एक दावत दीती जाए, दावत और दावत से तुम शामिल होवो। और उस वेखो ना बंदे हैरान हो गए भी अज के दिन कि दावत है, ऐसे मजलिस की दावत देना, इक्की सफर तुरतीपुर की दावत दे रहे हैं, लाइव दे रहे हैं, स्पीकर ते दावत दे रहे हैं। वो दावत कड़ी है, आत भाई आ मजल च हुसैन च आत भाई आ मजल च हुसैन च आत भाई आ मजल च हुसैन च आ। मैं दावत दे रहा हूं, मेरे को पूछे को बंदा दावत तू दे ली अगे की लभेगा? मैं अगली सत्रे दसांगा लभेगा की आ तू भाई आ मजलिस हुसैन चा। अच्छा भी एक सत्र होर पढ़ी, बंदा आ गया, आके उस पूछया गल सुन भाई सैयद, तेरी मजलिस सुन के तेरा ऐलान सुन के असी आ गए, लंगर भी कर लिया, कल फतवे लगन, कल बंदे रोडा ते बैनर ला दिते परसों रात भी कल शिया जलूस ना कढ़न। ये जलूस होए ना जी, मेरी गवाही तो दे यार, तुसी भी गवाही देना भी होया या नहीं? बंदे कोशिश की जलूस ना निकले, जलूस ना निकले, जलूस ना आए, मैं सदके जावा, जलूस ना निकले। मैं कह तू मजलिस चा अजकल ना जवाब ही ले ले, ते लड़ाई है कोई नहीं, तेन होर भी कुछ मिल सी, क्या मिल सी? शाफेर दे मजल से बकरी इबादत है, ए जिक्र नहीं रुकना रब की जमानत है। शाफेर दे मजल से बकरी इबादत है, जिक्र नहीं रुकना
हैदरी हैदरी हैदर दे नारे ला। अच्छा वो आखे जी मैं आ गया मजलिस च, दो त्रे बंदे नहीं बोले, एक शेर होर पड़ी। वो आखे जी मैं मजलिस च आ गया, मैनू होर की मिलेगा, लंगर भी मिलिया, हैदर दे नारे भी लाए, लंगर भी मिलिया, सोच के आया, हैदर दे नारे भी लाए, लंगर भी मिल गया, इस तो इलावा की मिलेगा। सिर नहीं हलाना, सिर हलाना, सिर हलाना का मतलब है बंदा बीमार है, बोलना है होर की मिलेगा। तो मैं दस देना मैं तेन दसना होर की लगेगा, मलंग दे बाण दा इंतजार। मेरा मौला, मेरा मौला, अली मौला, अली मौला, मेरा मौला, मेरा मौला, अली मौला, अली मौला, हुसैनिया जिंदाबाद, जदीदिया जिंदाबाद, इसने अदा के लाने तेरी सुना जिंदाबाद, जिंदाबाद। पढ़िए जी शेर, बोलो मजले से चाह के तेन मिलेगा कि मैं प्यादा मजले चाह तेरे चमच के क्या मिलेगा। बुजुर्ग दुआ करन ते मैं गल मुकम्मल करा, मैं प्यादा मजले चाह तेरे चमच के दुखां दी कहानी थी जख्मी जिगर मोहम्मद दा नाले कत्ल खदीजा थई है दरवाजे
ਅੱਠ ਬਤੂਲ ਜਡਾ ਬੌਂਦੇ ਤੜਪਦੀ ਮੈਂ ਸਦਕੇ ਜਾਵਾਂ ਦਰਵਾਜ਼ੇ ਹੇਠ ਬਤੂਲ ਜਡਾ ਬੌਂਦੇ ਤੜਪਦੀ ਕੁਝ ਬੰਦੇ ਰੋਂਦੇ ਨੇ ਬਾਬਾ ਕੁਝ ਬੰਦੇ ਨਹੀਂ ਰੋ ਸਕੇ ਸ਼ਾਇਦ ਬੰਦਿਆਂ ਨੂੰ ਸਮਝ ਨਹੀਂ ਆਈ ਮੁਹੰਮਦ ਦੀ ਧੀ ਕੌਣ ਹੈ ਜਾਂ ਬੰਦਿਆਂ ਨੂੰ ਬੀਬੀ ਦੀ ਇੱਜ਼ਤ ਦਾ ਨਹੀਂ ਪਤਾ ਸ਼ਾਇਦ ਬੰਦੇ ਤਾਂ ਨਹੀਂ ਰੋ ਸਕੇ ਚਲੋ ਮੈਂ ਇੱਕ ਸਤਰ ਹੋਰ ਪੜ੍ਹਦਾ ਅਜੇ ਕਫਨ ਰਸੂਲ ਨਹੀਂ ਮੈਲਾ ਹੋਇਆ ਅਗ ਲਾਈ ਨੇ ਦਰ ਲਹਰਾ ਦੇ ਜਿੱਥੇ ਆ ਰਸੂਲ ਆਈ ਰੱਖੋਂਦਾ ਉੱਥੋਂ ਉੱਠੇ ਨੇ ਛੋਲੇ ਹੁਣ ਮੈਂ ਤੁਹਾਨੂੰ ਕੀ ਕਹਿੰਦਾ ਨੌਕਰ ਲਈ ਲੱਖ ਵਾਰੀ ਆਖਾਂ ਜਿੱਥੇ ਆ ਰਸੂਲ ਆਈ ਰੁਕਵੇਂਦਾ ਉੱਥੇ ਨੇ ਛੋਲ ਮੈਨੂੰ ਨਾਲ ਸ਼ਾਮਿਲ ਹੋਣਾ ਅੱਲਾ ਤੁਹਾਡੀ ਹਾਏ ਕਬੂਲ ਫਰਮਾਵੇ ਕਿਆ ਬਾਤ ਹੈ ਯਾਰ ਕਿਆ ਬਾਤ ਹੌਸਲੇ ਨਾਲ ਬਾਬਾ ਮੇਰੀਆਂ ਦੋ ਗੱਲਾਂ ਸੁਣ ਲੈਣਾ ਜ਼ਿੰਦਗੀ ਦਾ ਰੋਣ ਹੈ ਔਰ ਮੈਂ ਉਹ ਗੱਲਾਂ ਹੁਣ ਡਰਦਿਆਂ ਪੜ੍ਹਦਾ ਹੀ ਨਹੀਂ ਮੈਂ ਕਿਉਂਕਿ ਮਾਤਮੀ ਸ਼ਹੀਦ ਵੇਖੇ ਨੇ ਇਹਨਾਂ ਗੱਲਾਂ 'ਤੇ ਜਿਹਨਾਂ ਦਾ ਮਾਤਮੀ ਇਹਨਾਂ ਗੱਲਾਂ 'ਤੇ ਸ਼ਹੀਦ ਮੇਰੇ ਸਾਹਮਣੇ ਹੋਏ ਨੇ ਫਿਰ ਉਸ ਤੋਂ ਬਾਅਦ ਮੈਂ ਗੱਲਾਂ ਮੈਂਬਰ 'ਤੇ ਨਹੀਂ ਪੜ੍ਹੀਆਂ ਥੋ ਕੋਸ਼ਿਸ਼ ਕਰਦਾ ਮੇਰੇ ਵੀਰ ਦਾ ਹੁਕਮ ਹੈ ਥੋੜ੍ਹੇ ਦਾ ਜਦੋਂ ਮੈਂ ਲਿਆ ਕੇ ਜਾਵਾਂ ਬੀਬੀ ਅਦੀ ਆਲੀ ਮੇਰਾ ਕੋਈ ਨਹੀਂ ਮਿਹਰਬਾਨੀ ਬਾਈ ਜਿਹਨਾਂ ਦਾ ਮਾਤਮ ਬੁਲੰਦ ਹੋਇਆ ਮਿਹਰਬਾਨੀ ਬਾਬਾ ਬੀਬੀ ਅਦੀ ਆਲੀ ਇਹ ਦਰਵਾਜ਼ੇ ਤੇ ਇਤਨਾ ਉੱਚੀ ਬੋਲੇ ਮੇਰੀ ਆਲੀ ਡਰ ਗਈ ਹਾਏ ਕਰ ਲੈਣਾ ਯਾਰ ਹਾਏ ਕਰ ਲੈਣਾ ਦੁਆ ਕਰ ਸ਼ਾਲਾ ਕਿਸੇ ਵੀ ਦਹੀ ਨਾ ਨਾ ਜਾ ਬੰਦੇ ਦਰਵਾਜ਼ੇ ਤੇ ਉੱਚਾ ਬੋਲਣ ਪਤਾ ਦਹੀਆਂ ਦੇ ਕੀ ਹਾਲ ਹੁੰਦੇ ਨਾ ਬਾਰ ਬਾਰ ਵਸ ਲੈਂਦੀਆਂ ਨੇ ਕਿਉਂ ਉੱਚੀ ਪੇ ਬੁਲਾਉਂਦੇ ਬੁਲੇਂਦੇ ਨੇ ਡਰ ਜਾਂਦੀ ਹੈ ਬੀਬੀ ਆਦੀਏ ਮੇਰੇ ਦਰਵਾਜ਼ੇ ਤੇ ਇਤਨਾ ਉੱਚੀ ਬੋਲੇ ਮੇਰੀ ਆਲੀ ਡਰ ਗਈ ਬਿਰਾਵਾਂ ਨੂੰ ਪਈ ਆਦੀ ਕੋਈ ਵਸ ਲੱਗਦੇ ਲਾਓ ਸਾਡੀ ਮਾਂ ਨੂੰ ਮਰੇਂਦੇ ਪੈਣ ਬੀਬੀ ਆਦੀ ਆਲੀ ਅਰਮਾਨ ਨੇ ਨਾ ਮੈਨੂੰ ਹਸਨ ਤੇ ਹੁਸੈਨ ਦੇ ਸਾਹਮਣੇ ਮਾਰਿਆ ਅਜੇ ਵੀ ਬੰਦੇ ਹਾਏ ਨੇ ਕੀਤੀ ਬਾਕਰ ਮੇਰਾ ਦਿਲ ਨੇ ਮੈਂ ਅਗਲਾ ਲਫ਼ਜ਼ ਆਖ ਜਾਵਾਂ ਮੈਨੂੰ ਵੇਖਣਾ ਮਸਨਤ ਤੇ ਬਾਂਧੀ ਆਈ ਨਾ ਪੁੱਤਰ ਸਾਹਮਣੇ ਖੜੇ ਹੁੰਦੇ ਹਨ ਜਿਤਨੀ ਦੇਰ ਮੈਨੂੰ ਵੇਖ ਲੈਣਾ ਤਾਂ ਸਮਝ ਆ ਜਾਏਗੀ ਜਿਤਨੀ ਦੇਰ ਬਵੇ ਆ ਨਾ ਇਹ ਇੰਝ ਬਾਂਧੀ ਪੁੱਤਰਾਂ ਦੇ ਸਾਹਮਣੇ ਵੇਧੀ ਨਾ ਹੀ ਪੁੱਤਰਾਂ ਦੇ ਚਿਹਰੇ ਦਰਬਾਰ ਦੇ ਬਾਅਦ ਬੀਬੀ ਪੁੱਤਰਾਂ ਦੇ ਚਿਹਰੇ ਨਾ ਹੀ ਵੇਧੀ ਮਲਕੇ ਦੰਗੇ ਬਾਹਰ ਮੋਢੇ ਤੇ ਹੱਥ ਰੱਖਿਆ ਬੀਬੀ ਪੁੱਤਰ ਖੜੇ ਨੀ ਧੀਆਂ ਖੜੀਆਂ ਨੀ ਬੀਬੀ ਇੱਕ ਵਾਰੀ ਸਰ ਜਾ ਇਹਨਾਂ ਨਾਲ ਗੱਲ ਕਰ ਬੀਬੀ ਚਿਹਰਾ ਕਿਉਂ ਲੁਕੇ ਨੀ ਹੈ ਰੋ ਕੇ ਵੀ ਅਦੀ ਫਿਜ਼ਾ ਕਿਵੇਂ ਵੇਖਾਂ ਇਹ ਵੇਦੇ ਰਹਿਣ ਲੋਕ ਮਰਿਆਂਦੇ ਰਹਿਣ ਹੁਣ ਸਜਦਾ ਹਾਏ ਕੀਤੀ ਹੁਣ ਸਜਦਾ ਹਾਏ ਕੀਤੀ ਅੱਲਾ ਅੱਲਾ ਮਾਤਮ ਕਬੂਲ ਕਰੇ ਬਾਬਾ ਬਿਸਮਿਲਾ ਕਰਾਂ ਜ਼ਾਕਿਰ ਵੀ ਅਜ਼ਾਦਾਰ ਵੀ ਮੌਲਾ ਸਲਾਮਤ ਰੱਖੇ ਅੱਜ ਖਾਨ ਝੰਝੂ ਹਨ ਬੀਬੀ ਅਦੀ ਮਰਿਆਂਦੇ ਰਹੇ ਮੇਰੇ ਪੁੱਤਰਾਂ ਦੇ ਸਾਹਮਣੇ ਮੈਂ ਤੁਹਾਡੇ ਤੇ ਸਵਾਲ ਕਰਦਾ ਅੱਲਾ ਨਾ ਕਰੇ ਕਿਸੇ ਧੀ ਦਾ ਪਿਓ ਟੁਰ ਜਾਏ ਵਾਰਸਿਤ ਲਾ ਦੇਣੇ ਤੇਰੇ ਬਾਬੇ ਦੀ ਤਬੀਅਤ ਠੀਕ ਨਹੀਂ ਇਹ ਨਹੀਂ ਆਦੇ ਟੁਰ ਗਿਆ ਧੀ ਮਤ ਮਰ ਜਾਵੇ ਤੇਰੇ ਬਾਬੇ ਦੀ ਤਬੀਅਤ ਠੀਕ ਨਹੀਂ ਸੈਣ ਤਰਸ ਫਰਮਾਵੇ ਇਹਨਾਂ ਤੇ ਵੀ ਮੇਰੇ ਤੇਰੇ ਉਹ ਧੀ ਉਹਨੂੰ ਸਮਝ ਆ ਜਾਂਦੀ ਜਦੋਂ ਧੀ ਪਹੁੰਚੇ ਬੰਦੇ ਰਸਤਾ ਛੋੜ ਦਿੰਦੇ ਨਾ ਦਿਨ ਬਾਬੇ ਨੂੰ ਰੱਜ ਕੇ ਰੋਵੇ ਧੀ ਪਿਓ ਦੇ ਜਨਾਜ਼ੇ ਤੇ ਆ ਬੰਦੀ ਹੈ ਰੱਜ ਰੱਜ ਵੈਣ ਕਰਦੀ ਹੈ ਜਦੋਂ ਜਨਾਜ਼ਾ ਚਵੀਂਦੇ ਉਹਦੇ ਵੈਣ ਅਰਸ਼ ਨੂੰ ਟਕਰੇਂਦੇ ਮੈਨੂੰ ਗਾਜ਼ੀ ਦੀ ਕਸਮ ਹੈ ਜਿਹੜੇ ਬੰਦੇ ਦਰਵਾਜ਼ੇ ਤੋਂ ਬਾਹਰ ਆਉਂਦੇ ਰਿਸ਼ਤੇਦਾਰ ਸੱਜਣ ਮਹਿਮਾਨ ਉਹ ਸਮਝ ਜਾਂਦੇ ਧੀ ਕੋਲੋਂ ਜਨਾਜ਼ਾ ਛੁੜਾ ਰਹੇ ਉਹ ਆਪੇ ਕਬਰਸਤਾਨ ਵਾਲੇ ਪਾਸੇ ਤੁਰ ਪੈਂਦੇ ਨੇ ਹੁਣ ਜਨਾਜ਼ਾ ਆ ਰਹੀ ਹੈ ਧੀ ਦਫਨਾਉਣ ਵਾਸਤੇ ਲੋਕ ਲੈ ਜਾਣ ਮੈਨੂੰ ਗਾਜ਼ੀ ਦੀ ਕਸਮ ਹੈ ਪਿਓ ਦਾ ਮਈਏ ਟੁੰਡੇ ਧੀ ਦਰਵਾਜ਼ੇ ਤੇ ਆ ਖੜਦੀ ਹੈ ਉਹ ਮੈਨੂੰ ਤੁਸੀਂ ਜਵਾਬ ਦੇਣਾ ਜਦੋਂ ਦਫਨਾ ਕੇ ਵੱਲਦੇ ਹਨ ਪਹਿਲਾ ਸਵਾਲ ਕਰਕੇ ਪੁੱਛਦੀ ਹੈ ਦੱਸੋ ਮੇਰੇ ਬਾਬੇ ਦੇ ਜਨਾਜ਼ੇ ਦਾ ਰਸ ਕਿਤਨਾ ਹਾ ਅਲੀ ਵਾਪਸ ਵਾਲੇ ਬਤੂਲ ਦਰਵਾਜ਼ੇ ਤੇ ਆਈਏ ਬੀਬੀ ਅਲੀ ਆਲੀ ਕੁਝ ਨਹੀਂ ਪੁੱਛਦੀ ਦੱਸੋ ਕਿਤਨੇ ਲੋਕ ਆ ਅਲੀ ਅਦਰ ਬਤੂਲ ਕੋਈ ਨਹੀਂ ਆਇਆ ਉੱਤੇ ਖਲੋ ਕੇ ਦੀ ਪੱਗ ਲੱਗ ਗਏ ਮੇਰੇ ਪੇਕੇ ਮੁੱਕ ਗਏ ਮੈਂ ਹੁਣ ਰੋਣੇ ਹੋ ਹੁਣ ਰੋਣੇ ਦਾ ਰਾਹ ਮੈਂ ਸੁਣ ਕੇ ਜਾਵਾਂ ਸ਼ਾਬਾਸ਼ ਸ਼ਾਬਾਸ਼ ਜੀ ਬਾਬਾ ਜੀ ਜਵਾਨੀਆਂ ਮਾਣੋ ਜੀ ਜਵਾਨੀਆਂ ਹੱਥ ਨਾ ਮਾਰ ਹੱਥ ਨਾ ਮਾਰ
ਹੱਥ ਨਵਨ ਮੁਹੰਮਦ ਦੀ ਧੀ ਜਵਾਨੀ ਸਲਾਮਤ ਰੱਖੇ ਮੈਂ ਸਦਕੇ ਜਾਵਾਂ ਬੀਬੀ ਆਦੀ ਇਸਦਾ ਮਤਲਬ ਹੈ ਮੇਰੇ ਭੇਖੇ ਮੁੱਕ ਗਏ ਮੇਰਾ ਕੋਈ ਨਹੀਂ ਔਰ ਇੱਥੇ ਖੜੋ ਕੇ ਮੇਰੀ ਸਹਿਣ ਹੋਣ ਆਖਿਆ ਇੱਥੇ ਯਾ ਅਲੀ ਜਿਹੜੇ ਮੇਰੇ ਬਾਬੇ ਦੇ ਜਨਾਜ਼ੇ 'ਚ ਨਹੀਂ ਆਏ ਨਾ ਇੱਥੇ ਮੇਰੀ ਸਹਿਣ ਆਖਿਆ ਜਦੋਂ ਪਤਾ ਲੱਗਿਆ ਮੇਰੇ ਪਿਓ ਦਾ ਜਨਾਜ਼ਾ ਨਾ ਛੋੜ ਦਿੱਤਾ ਚੱਲ ਇੱਕ ਸਵਾਲ ਕਰਦਾ ਮੈਨੂੰ ਜਵਾਬ ਦੇਣਾ ਭਾਈ ਅਠਾਵੀ ਸਫ਼ਰ ਨਬੀ ਦੁਨੀਆ ਤੋਂ ਤੁਰੇ ਬੋਲੋ ਅਠਾਵੀ ਸਫ਼ਰ ਤੁਰੇ ਅਠਾਵੀ ਉਨੱਤੀ ਤਰੀਕ ਠੀਕ ਹੈ ਜੀ ਉਨੱਤੀ ਤੀਹ ਦੋ ਦਿਨ ਯਕਮ ਰਬੀ ਉਲ ਅਵਲ ਤਰੇ ਦਿਨ ਦੋ ਰਬੀ ਉਲ ਅਵਲ ਆਈ ਜਦੋਂ ਮੁਹੰਮਦ ਦੀ ਧੀ ਤੇ ਦਰਵਾਜ਼ੇ 'ਤੇ ਲੋਕ ਇਕੱਠੇ ਹੋ ਗਏ ਕਿਤਨੇ ਕਿਤਨੇ ਦਿਨ ਗੁਜ਼ਰੇ ਹਨ ਤਰੇ ਦਿਨ ਬੰਦੇ ਦਿਨ ਸ਼ੀਆ ਰਹਿੰਦੇ ਹਨ ਸ਼ੀਆ ਮਰ ਕਿਉਂ ਨਹੀਂ ਵਹਿੰਦੇ ਤੂੰ ਕੋਸ਼ਿਸ਼ ਕਰ ਜੇ ਸ਼ੀਆ ਹੀ ਤੈਨੂੰ ਨਜ਼ਰ ਨਾ ਆਉਣ ਤਾਂ ਫਿਰ ਮੁਹੰਮਦ ਦੀਆਂ ਧੀਆਂ ਨੂੰ ਰੋਏਗਾ ਕੌਣ ਇਹ ਨਹੀਂ ਮੁੱਕ ਸਕਦੇ ਮੈਂ ਸਦਕੇ ਜਾਵਾਂ ਮੇਰੇ ਸਾਹਮਣੇ ਇੱਕ ਸਤਰ ਹੈ ਮੇਰਾ ਦਿਲ ਕਰ ਰਿਹਾ ਮੈਂ ਪੜ੍ਹਾਂ ਕਦੇ ਦਿਲ ਆਉਂਦਾ ਨਾ ਪੜ੍ਹ ਕਿਸੇ ਦਾ ਦਿਲ ਨਰਮ ਵੀ ਹੁੰਦਾ ਹੈ ਮਤਾਂ ਕਿਸੇ ਦੇ ਦਿਲ ਨੂੰ ਠੇਸ ਲੱਗ ਜਾਏ ਅਗਰ ਸੱਯਦ ਸਮਝ ਕੇ ਮੈਨੂੰ ਭਰਾ ਕਿਸੇ ਦਾ ਪੁੱਤਰ ਹਾਂ ਕਿਸੇ ਦਾ ਭਰਾ ਹਾਂ ਸ਼ਰਾਜ਼ੀ ਸਦਾਤ ਦੀ ਨਗਰੀ ਹੈ ਮੈਨੂੰ ਮਾਫ਼ੀ ਦਿਓ ਤਾਂ ਮੈਂ ਇੱਕ ਸਤਰ ਆਖਾਂ ਮਾਫ਼ੀ ਦੇ ਦੇਣਾ ਮਦੀਨੇ ਦੀ ਗੱਲੀ 'ਚ ਮੌਲਾ ਹਸਨ ਤੁਰ ਰਹੇ ਇੱਕ ਜੁਮਲਾ ਆਖਣ ਦੇ ਅੱਜ ਮੌਲਾ ਹਸਨ ਤੁਰ ਰਹੇ ਨਾਲ ਨੌਕਰ ਅਚਾਨਕ ਮੌਲਾ ਰੁਕ ਗਏ ਨੌਕਰ ਕਦਮਾਂ 'ਤੇ ਅਤਲਾ ਬਾਦਸ਼ਾਹ ਤੁਰੋ ਮੌਲਾ ਫਰਮਾਇਆ ਤੁਸੀਂ ਤੁਰੋ ਮੈਂ ਗਲੀ ਗਲੀ 'ਚ ਵਸਾਂ ਕਦਮਾਂ 'ਤੇ ਅਤਲਾ ਕੇ ਤੈਨੂੰ ਮੌਲਾ ਕਿਹੜੀ ਮਜਬੂਰੀ ਹੈ ਫਰਮਾਇਆ ਸਾਹਮਣੇ ਉਹ ਬੰਦਾ ਖੜਾ ਹੈ ਜਿਸ ਮੇਰੀ ਮਾਂ ਨੂੰ ਤਮਾਚਾ ਮਾਰਿਆ ਤੇਰਾ ਹੱਥ ਨਾਲ ਇਹ ਤੂੰ ਮਾਤਮ ਨਹੀਂ ਕਰ ਸਕਿਆ ਅਕਲ ਮਾਰ ਕੇ ਪਿਆਰੇ ਅੰਮਾ ਸਾਬਾਸ਼ ਜਿਤਨੇ ਬਜ਼ੁਰਗ ਹੋ ਇਹ ਸੱਤਰ ਤੁਸੀਂ ਸਮਝਣਾ ਬੀਬੀ ਅਦੀ ਆ ਵਾਲੀ ਕਦੇ ਬੀਬੀ ਦੀਆਂ ਵਸੀਅਤਾਂ ਸੁਣੀਆਂ ਨਾ ਜੀ ਉਹਨਾਂ 'ਚ ਦੋ ਵਸੀਅਤਾਂ ਸੁਣ ਜਿਹੜੀਆਂ ਔਖੀਆਂ ਮਿੰਬਰ 'ਤੇ ਘੱਟ ਪੜੀਆਂ ਜਾਂਦੀਆਂ ਬੀਬੀ ਅਦੀ ਆ ਵਾਲੀ ਅਕਰਮਾਨ ਅਲੀ ਫਰਮਾਇਆ ਕਿਹੜਾ ਅਰਮਾਨ ਸੈਨ ਮੈਨੂੰ ਵੀ ਕਰਮ ਕਰੀ ਤੇ ਇਹਨਾਂ 'ਤੇ ਵੀ ਹਾਏ ਕਰ ਲੈਣ ਅਲੀ ਫਰਮਾਇਆ ਕਿਹੜਾ ਅਰਮਾਨ ਬੀਬੀ ਅਦੀ ਆ ਵਾਲੀ ਮੇਰੇ ਸਾਹਮਣੇ ਬੋਲੀ ਬੈਠ ਬੀਬੀ ਅਦੀ ਆ ਵਾਲੀ ਅਰਮਾਨ ਜਦੋਂ ਲੋਕਾਂ ਮਾਰਿਆ ਤੂੰ ਸਮੇਂ ਛੁੜਾਇਆ ਕਿਉਂ ਨਹੀਂ ਔਰ ਤੁਰਦੀ ਬੋਰਾ ਵਾਲੀ ਮਿੱਟੀ 'ਤੇ ਜਾਣ ਪੈਰ ਅਕਲ ਮਾਰ ਕਦਮ ਬਤੂਲ ਜਦੋਂ ਲੋਕਾਂ ਮਾਰਿਆ ਮੇਰੇ ਗੱਲ 'ਚ ਰਸੀਆ ਲੇਕਿਨ ਅੱਜ ਮੇਰਾ ਦਿਲ ਮੈਂ ਵੈਣ ਪੜ ਜਾਵਾਂ ਤੁਸੀਂ ਮੈਨੂੰ ਦੱਸਣਾ ਮੈਂ ਬਾਈ ਗੱਡੀ ਤੋਂ ਲੱਥਾ ਤੁਸੀਂ ਮੈਨੂੰ ਮਿਲੇ ਹੋ ਤੇ ਲਾਂਦਿਆਂ ਸਾਰ ਤੁਸੀਂ ਮੈਨੂੰ ਆਖੋ ਮੈਂ ਨਕੀਬੇ ਮੈਂਬਰ ਆ ਜਾਂ ਮੈਂ ਬਾਨੀ ਹਾਂ ਤੇ ਮੈਂ ਲਾਂਦਿਆਂ ਤੁਹਾਨੂੰ ਆਖਾਂ ਮੈਂ ਤਾਂ ਤੁਹਾਨੂੰ ਜਾਣਦਾ ਹੀ ਨਹੀਂ ਤਕਲੀਫ ਹੋ ਸੀ ਜਾਂ ਕੋਈ ਨਾ ਮਿਸਾਲ ਦੇਣਾ ਛੋਟਾ ਬੱਚਾ ਜਾਂ ਤੁਹਾਡਾ ਪੁੱਤਰ ਮੈਨੂੰ ਮਿਲੇ ਰੁਸਤਮ ਦਾ ਪੁੱਤਰ ਮੈਨੂੰ ਮਿਲੇ ਉਹ ਮੈਨੂੰ ਆਖੇ ਮੈਂ ਰੁਸਤਮ ਦਾ ਬੇਟਾ ਮੈਂ ਉਹਨੂੰ ਆਖਾਂ ਨਾ ਮੈਂ ਤੈਨੂੰ ਜਾਣਨਾ ਨਾ ਤੇਰੇ ਪਿਓ ਨੂੰ ਤਕਲੀਫ ਹੋ ਸੀ ਜਾਂ ਕੋਈ ਨਾ ਬੋਲੋ ਯਾਰ ਆਵਾਜ਼ ਜਿਤਨੀ ਹੋਵੇ ਜ਼ਿਆਦਾ ਕਰੀ ਅੱਜ ਇੱਕ ਦੁੱਖ ਪੜ ਜਾਵਾਂ ਇਸ ਧਰਤੀ 'ਤੇ ਉਹ ਜਾ ਕੇ ਆਖੇਗਾ ਬਾਬਾ ਤੁਸੀਂ ਅਦੋ ਇਮਰਾਨ ਕਾਜ਼ਮੀ ਮੇਰਾ ਭਰਾ ਹੈ ਮੇਰਾ ਸਰਦਾਰ ਹੈ ਮੇਰਾ ਸੈਯਦ ਭਰਾ ਹੈ ਅਤੇ ਉਹ ਪਿਆ ਦਈ ਬਈ ਮੈਂ ਤਾਂ ਤੁਹਾਨੂੰ ਜਾਣਦਾ ਹੀ ਨਹੀਂ ਤਕਲੀਫ ਹੋ ਸੀ ਜਾਂ ਕੋਈ ਨਾ ਬੋਲੋ ਯਾਰ ਬੋਲੋ ਉਹ ਸੀ ਉਹ ਆਖੇਗਾ ਯਾਰ ਬੇਟਾ ਉਹਨੂੰ ਦੱਸਿਆ ਨਾ ਮੈਂ ਰੁਸਤਮ ਦਾ ਪੁੱਤਰ ਹਾਂ ਉਹ ਆਖਿਆ ਬਾਬਾ ਦੱਸਿਆ ਕਿ ਉਹਦੀ ਕਬਰ 'ਤੇ ਬਹਿ ਕੇ ਵੀ ਅਦੀਏ ਬਾਬਾ ਮੈਂ ਦਰਬਾਰ ਗਈ ਤੇਰੀ ਵੀ ਕਿਸਮਤ ਮੇਰੀ ਵੀ ਬਾਬਾ ਮੈਂ ਦਰਬਾਰ ਗਈ ਹਾਂ ਬਾਬਾ ਬੰਦੇ ਬੈਠੇ ਰਹੇ ਮੈਂ ਖੜੀ ਰਹੀ ਹਾਂ ਨਬੀ ਫਰਮਾਇਆ ਤੂੰ ਦੱਸਿਆ ਤੂੰ ਕਹਿੰਦੀ ਨਹੀਂ ਹੈ ਰੋਕ ਵੀ ਅਦੀ ਧੀ ਹਾਂ ਮੁਸਤਫਾ ਦੀ ਬਾਬਾ ਮੈਂ ਜਦਾ ਦੱਸਾਂ ਪੰਝੱਤਰ ਦਿਨ ਬਾਅਦ ਬਾਬੇ ਦੇ ਲਈ ਮਾਸ ਲੈਂਦੀ ਜੀ ਦੀ
ਬੜੇ ਗੁਜਰਾਂ ਪਿਓ ਦੇ ਰੋਣ ਦੀ ਰਹੀ ਕਾਤਲਾ ਤੂੰ ਜਗਦੀ ਮਾਲਿਕ ਤੁਸਾਂ ਕਬੂਲ ਫਰਮਾ ਮਾਲਿਕ ਅਜਰੇ ਅਜ਼ੀਮ ਅਤਾ ਫਰਮਾਏ ਮਾਲਿਕ ਬਾਣੀਆਂ ਦਾ